अज साडा हलका सनौर जिहड़ा है आश्रम है बाबा बलबीर सिंह जी होरां दा इंगलवाड़ विरद आश्रम है। इहदे वास्ते दिल्ली तो बैंक ऑफ इंडिया दे जिथे हैड ऑफिस है दिल्ली च उत्थों लोकल जिहड़े साडा बैंक ऑफ इंडिया दी ब्रांच है पटियाले दी इत्थे उत्थों हदायत आई सी कि बाबा जी दे आश्रम दे विच जा के तुसी अमदाद करके आओ। तकरीबन 250 इत्थे संगत रह रही है जिन्हां दी बाबा जी खुद देख रेख करदे ने। बड़ा पुराना ये स्थान है, जदों हालात चंगे सी सारी संगत इत्थे पटियाले चों होरों भी बाहरों पिंडां चों भी आ के सेवा करदे रहे ने। हरेक बंदा इत्थे आंदा सी ते आश्रम दा काम चलदा सी, लेकिन अज बैंक ऑफ इंडिया ने बहुत वड्डा एक उपराला किया। तकरीबन 250 बंदियां दा एक हफ्ते दा राशन उत्थों आया है और खुद आके नाल खड़े ने सारे। तकरीबन 9 क्विंटल आटा, 6 क्विंटल चौल, 3 क्विंटल चीनी और 8-3 जड़े घ्यो दे ने और दाल 2 क्विंटल अड़ दाला ने और दुध जड़ा सुक्का दुध काफ़ी वड्डी मात्रा च और नाल चाह पत्ती जो भी बाबा जी होरां दी रिक्वायरमेंट सी और वो इत्थे अपनाउण दी कोशिश कीती है। ये तिल फुल असीं समझदे हां बाबा जी स्वीकार करनगे और अपनी संगत दी जिवें सेवा करनगे। बाकी इत्थे मेरे हल्के च होण करके सानू पिछले जड़े 40 दिन तो काफ़ी उरे दिक्कत आई है, लेकिन जदों आफतां आउंदियां ने दानियां दी भी कमी नहीं रहिंदी। परमात्मा आप ही हीले वसीले बना दिंदा और उत्थे काम चलता भी रहा। तो परमात्मा अगे अरदास भी करते हैं कि इत्थे गां भी अज होर बाबा जी तो लिस्ट लई है और जो इन्हां दी रोज़ दी रिक्वायरमेंट है कोशिश करांगे गां भी एक हफ्ते तो बाद फिर असी ये तिल फुल पूरा कर सके। अकाली सरकार जी रहे हो हुण भी बकायदा इंचार्ज हो हल्के दे, कि तुसीं देखिया भी यही संस्था नूं बहुत ज़्यादा लोड़ है, तुहाडे कोल की उपराला कीता गया? ये उपराला जड़ा हो रहा है ये बारे तुहानूं दस्सिया है कि 40 दिन तो यही कोशिश हुई है। मैं तो हुण पिछे 3 साल पहला इस हल्के च आया और चोण इत्थों लड़िया सी और ये संस्था बारे मैं बड़ी बार इत्थे आके भी गया और बहुत वधिया ढंग नाल ये संस्था चलाई जा रही है। और मैं उंज भी अपील करदा सारिआं नूं कि इस जगह पर वध चढ़ के हमेशा हिस्सा पाना चाहिए। पटियाला दे विच जिहड़ा लंगर बन रहा सीगा उहदी आड़ दे विच बीमारी फैलण दा डर सी और कुछ केस हो भी गए। लंगर बनाउण नूं पंजाब दी सरकार ने हदायत दित्ती है एडमिनिस्ट्रेशन नूं कि तुसीं आप लंगर बनाओ और आप संगत नूं दिओ, ना कि संस्थावां बनाउण और उहदी कुताही हो जांदी है सोशल डिस्टेंसिंग दी और बंदा लापरवाहियां कर जांदा उहदे करके कुछ केसिस आए सी, तां इह पाबंदी ਜ਼ਿਲ੍ਹੇ ਦੇ ਐਡਮਿਨਿਸਟ੍ਰੇਸ਼ਨ ਨੂੰ ਲਾਈ ਗਈ ਸੀ। ਮਾਨ ਸਾਹਿਬ, ਹਲਕਾ ਸਨੌਰ ਦੇ ਵਿੱਚ ਜੇ ਆਪਾਂ ਗੱਲ ਟੈਸਟਿੰਗ ਦੀ ਕਰੀਏ ਤਾਂ ਕਿੰਨੇ ਕੁ ਪੇਸ਼ੈਂਟ ਆਪਾਂ ਨੂੰ ਲੱਗਦਾ ਕਿ ਕਈ ਐਸੇ ਵੀ ਪੇਸ਼ੈਂਟ ਪਾਏ ਜਾਂਦੇ ਜਿਨ੍ਹਾਂ 'ਚ ਸਿੰਪਟਮ ਨਹੀਂ ਆਉਂਦੇ ਨਜ਼ਰ, ਪਰ ਉਹਦੇ ਬਾਵਜੂਦ ਵੀ ਕੀ ਕੋਈ ਆਪਣੇ ਹਲਕੇ ਲਈ ਇਸ ਤਰ੍ਹਾਂ ਦਾ ਉਪਰਾਲਾ ਹੈਗਾ ਜਿਨ੍ਹਾਂ ਦਾ? ਦੇਖੋ, ਗੱਲ ਇਹ ਹੈ ਕਿ ਰਜਿੰਦਰਾ ਹਸਪੀਟਲ ਦੇ ਵਿੱਚ ਸਾਡੇ ਸੈਂਟਰ ਹੈ ਜਿੱਥੇ ਚੈਕਿੰਗ ਹੋ ਰਹੀ ਹੈ ਔਰ 3-4 ਜਗ੍ਹਾ ਪੰਜਾਬ ਦੇ ਵਿੱਚ ਹੈ, ਪਟਿਆਲਾ ਇਜ਼ ਵਨ ਆਫ ਦੈਮ। ਲੇਕਿਨ ਚੈਕਿੰਗ ਬਹੁਤ ਘੱਟ ਹੈ ਅੱਜ ਦੀ ਘੜੀ। ਸਿੰਪਟਮਸ ਕਈ ਬੰਦਿਆਂ ਨੂੰ ਹੁੰਦੇ ਵੀ ਨੇ ਲੇਕਿਨ ਚੈੱਕ ਨਹੀਂ ਹੋ ਰਹੇ ਔਰ ਜਿਵੇਂ ਜਿਵੇਂ ਚੈਕਿੰਗ ਵਧੂਗੀ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਚੈਕਿੰਗ ਹੋਈ ਹੈ ਉੱਥੇ ਅੱਜ 10 ਲੱਖ ਕੇਸ ਤਕਰੀਬਨ ਹੋ ਗਿਆ ਅਤੇ ਚੈਕਿੰਗ ਤੋਂ ਹੀ ਪਤਾ ਲੱਗਦਾ, ਕਈ ਵਾਰ ਸਿੰਪਟਮਸ ਨਹੀਂ ਪਤਾ ਲੱਗਣ ਦਿੰਦੇ। ਅਤੇ ਦੇਖੋ, ਰਾਜਪੁਰਾ ਦੇ ਵਿੱਚ ਤਕਰੀਬਨ 90% ਸਕੈਨਿੰਗ ਹੋਈ ਹੈ, ਸਕਰੀਨਿੰਗ ਹੋਈ ਔਰ ਪਟਿਆਲੇ ਦੇ ਸ਼ਹਿਰ ਦੇ ਵਿੱਚ ਵੀ ਇਹ ਚੱਲ ਰਹੀ ਹੈ। ਪਰਮਾਤਮਾ ਦੀ ਬੜੀ ਮਿਹਰ ਹੈ ਕਿ ਪਿੰਡਾਂ ਵਿੱਚ ਅਜੇ ਕੋਈ ਐਸਾ ਕੇਸ ਨਾ ਸਨੌਰ ਹਲਕੇ, ਨਾ ਸ਼ਤਰਾਣਾ, ਨਾ ਸਮਾਣਾ ਹਲਕਾ, ਕਿਸੇ ਜਗ੍ਹਾ 'ਤੇ ਵੀ ਕੋਈ ਐਸੇ ਕੇਸ ਨਹੀਂ ਆਏ ਔਰ ਸਮਾਣਾ ਸ਼ਹਿਰ 'ਚੋਂ ਵੀ ਅੱਜ ਤੱਕ ਇੱਕ ਕੇਸ ਆਇਆ ਸੀ, ਉਹ ਵੀ ਨੈਗੇਟਿਵ ਹੋ ਗਿਆ ਸੀ। ਸੋ ਬੜੀ ਬਖਸ਼ਿਸ਼ ਆ ਪਰਮਾਤਮਾ ਦੀ। ਅਸੀਂ ਚਾਹੁੰਦੇ ਹਾਂ ਜਿਵੇਂ ਰਾਜਪੁਰੇ ਹੋਇਆ
उत्थे अणगहली हुई है और वो हिसाब नाल इह जिहियां गल्लां ना होण और आपां सारे रल मिल के इस तों बचाव कर सकीए। मिडल क्लास नूं लै के बड़ा सोशल मीडिया ते वी हल्के दे विच वी या होर बाकी जिले दे विच वी इस तरह दा गल आ रहा कि ओह फस चुका है मीडियम क्लास दा जिहड़ा ओह है मिडल क्लास दा वर्कर ਉਹਨੂੰ ਸਭ ਤੋਂ ਵੱਡੀ ਨਾ ਉਹ ਕਹਿੰਦਾ ਮੈਂ ਮੰਗਣ ਜੋਗਾ ਅਤੇ ਨਾ ਮੈਂ ਰੁਜ਼ਗਾਰ ਲਈ ਅਤੇ ਉਹਦੇ ਲਈ ਕਿਸ ਤਰ੍ਹਾਂ ਦਾ ਕੋਈ ਸਰਕਾਰ ਵੱਲੋਂ ਮਿਡਲ ਕਲਾਸ ਨੂੰ ਹਮੇਸ਼ਾ ਹੀ ਮਾਰ ਪੈਂਦੀ ਹੁੰਦੀ ਹੈ ਔਰ ਲੇਕਿਨ ਕੋਈ ਇਹੋ ਜਿਹੀ ਗੱਲ ਨਹੀਂ ਮੈਂ ਤਾਂ ਪਿਛਲੇ 50 ਸਾਲ ਦੇ ਵਿੱਚ ਦੇਖਿਆ ਕਿ 10-12 ਸਾਲ ਦਾ ਜਾਂ ਹੋਰ ਸੰਭਾਲੀ ਹੈ ਪੰਜਾਬ ਦੇ ਵਿੱਚ ਅੱਜ ਤੱਕ ਕੋਈ ਭੁੱਖਾ ਨਹੀਂ ਮਰਿਆ ਕੋਈ ਇੱਕ ਸਿੰਗਲ ਡੈਥ ਪੰਜਾਬ ਵਿੱਚ ਭੁੱਖ ਨਾਲ ਨਹੀਂ ਹੋਈ ਔਰ ਇਹ 15-20-25-30-40 ਦਿਨਾਂ 'ਚ ਕਈ ਜਗ੍ਹਾ ਨਾਲ ਡਿਮਾਂਡ ਜ਼ਿਆਦਾ ਅਨਨੈਸਸਰੀ ਵੱਧਦੇ ਆ ਅਸੀਂ ਤਾਂ ਪਿੰਡਾਂ ਦੇ ਵਿੱਚ ਹਮੇਸ਼ਾ ਗੰਢੇ ਰੋਟੀ ਦੇ ਗੰਢਾ ਰੱਖ ਕੇ ਅਤੇ ਮਿਰਚਾਂ ਨਾਲ ਛੱਕਦੇ ਰਹੇ ਹਾਂ ਆਪ ਲੱਸੀ ਦੇ ਗਲਾਸਾਂ ਨਾਲ ਅਸੀਂ ਰੋਟੀ ਖਾਂਦੇ ਰਹੇ ਹਾਂ ਸੋ ਕੋਈ ਮੇਰਾ ਨਹੀਂ ਖਿਆਲ ਇੱਕ ਉਂਝ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ ਗੁਰੂ ਨਾਨਕ ਦੇਵ ਜੀ ਦਾ ਆਸ਼ੀਰਵਾਦ ਹੈ ਚਰਨ ਛੋਹ ਧਰਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਵੀ ਪਟਿਆਲਾ ਅਤੇ ਕੋਈ ਐਸੀ ਮੇਰਾ ਖਿਆਲ ਕਿਰਪਾ ਰਹੇਗੀ ਮਿਹਰਬਾਨੀ ਰਹੇਗੀ ਜਿਹੜੇ ਸ਼ਰਧਾਲੂ ਬਾਹਰ ਤੋਂ ਲਿਆਏ ਜਾ ਰਹੇ ਹੈ ਉਹਨੇ ਚੈਕਿੰਗ ਉੱਥੇ ਹੋਵੇ ਜ਼ਿਆਦਾ ਬਿਹਤਰ ਹੈ ਜਦ ਕੋਈ ਇੱਥੇ ਆ ਕੇ ਕਰੋਨਾ ਫੈਲਾ ਰਿਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਉਹਨੂੰ ਉੱਥੋਂ ਆਉਣ ਤੋਂ ਪਹਿਲਾਂ ਉਸ ਗਵਰਨਮੈਂਟ ਨੂੰ ਚੈੱਕ ਕਰਕੇ ਭੇਜਣੇ ਚਾਹੀਦੇ ਸੀ ਉਹ ਗਵਰਨਮੈਂਟ ਦੀ ਅਣਗਹਿਲੀ ਹੈ ਇਹਦੇ 'ਚ ਲੇਕਿਨ ਚਲੋ ਲਿਆਉਣੇ ਵੀ ਜ਼ਰੂਰੀ ਸੀ ਔਰ ਉਹਨਾਂ ਨੂੰ ਲਿਆ ਕੇ ਹੁਣ ਅਸੀਂ ਕੁਆਰੰਟਾਈਨ ਕਰ ਰਹੇ ਹਾਂ ਉਹਨਾਂ ਨੂੰ ਆਈਸੋਲੇਸ਼ਨ 'ਚ ਰੱਖਿਆ ਜਾ ਰਿਹਾ ਇੱਕ ਉਹਨਾਂ ਦੇ ਚੈੱਕ ਹੋ ਰਹੇ ਨੇ ਪੂਰੀ ਤਸੱਲੀ ਨਾਲ ਉਦੋਂ ਬਾਅਦ ਉਹਨਾਂ ਨੂੰ ਘਰਾਂ 'ਚ ਭੇਜਿਆ ਜਾਏ ਪੰਜਾਬ ਸਰਕਾਰ ਬਿਜਲੀ ਦੇ ਬਿੱਲਾਂ ਬਾਰੇ ਕੀ ਸਟੈਂਡ ਹੈ ਅਜੇ ਆ ਕਰੋਨਾ ਦਾ ਟੱਪ ਜੇ ਬਿਜਲੀ ਦੇ ਬਿੱਲ ਵੀ ਕਰ ਲਾਂਗੇ ਆਪਾਂ ਇਹਦੇ 'ਚ ਪੋਲੀਟੀਕਲ ਗੱਲ ਨਾ ਕਰੀਏ ਇਹ ਬਹੁਤ ਹੀ ਸਿਚੁਏਸ਼ਨ ਹੋਰ ਹੈ ਔਰ ਇਹਦੇ ਨਾਲ ਆਪਾਂ ਸਾਰੇ ਕਰੀਏ ਸਾਰਾ ਕੁਝ ਡੈਫਰ ਕੀਤਾ ਜਾ ਰਿਹਾ ਕੋਈ ਅਜੇ ਭਾਰ ਨਹੀਂ ਕਿਸੇ ਪਬਲਿਕ 'ਤੇ ਪੈਣ ਲੱਗਾ ਹਾਂਜੀ ਆ ਪਿੰਗਲਾ ਆਸ਼ਰਮ ਵਿਖੇ ਅੱਜ ਮਾਨ ਸਾਹਿਬ ਜੀ ਅਤੇ ਬੱਤਾ ਜੀ ਹੋਰ ਸਾਰਾ ਇੱਥੋਂ ਦਾ ਜਿਹੜਾ ਹਲਕਾ ਇੰਚਾਰਜ ਨੇ ਉਹ ਸਾਰੇ ਇੱਥੇ ਪਹੁੰਚੇ ਹਨ ਅਤੇ ਨਾਲ ਹੀ ਬੈਂਕ ਆਫ ਇੰਡੀਆ ਦੇ ਜੋ ਮੈਂਬਰ ਹਨ ਪਟਿਆਲੇ ਦੇ ਉਹ ਪਹੁੰਚੇ ਹਨ ਅਸੀਂ ਪਿਛਲੇ ਦਿਨੀ ਦਿੱਲੀ ਵਿੱਚ ਜਦੋਂ ਅਖਬਾਰ 'ਚ ਆਇਆ ਸੀ ਟ੍ਰਿਬਿਊਨ 'ਚ ਉਹਨਾਂ ਨੇ ਉੱਥੇ ਸਾਨੂੰ ਡਾਕਟਰ ਨੇ ਉਹਨਾਂ ਨੇ ਉੱਥੇ ਸੇਵਾ ਕੀਤੀ ਡਾਕਟਰ ਕੁਲਦੀਪ ਸਿੰਘ ਜੀ ਨੇ ਉਹਨਾਂ ਨੇ ਫਿਰ ਅੱਗੇ ਇਹਨਾਂ ਨੂੰ ਬੈਂਕ ਆਫ ਜਿਹੜਾ ਇਹਨਾਂ ਦਾ ਇੰਡੀਆ ਹੈੱਡ ਆਫਿਸ ਆ ਆਪਣਾ ਦਿੱਲੀ ਉਹਨਾਂ ਨਾਲ ਗੱਲਬਾਤ ਕਰਕੇ ਹਰੀਸ਼ ਖਰਾਣਾ ਜੀ ਨੇ ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਅਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਇੰਨਾ ਖਰਚਾ ਰੋਜ਼ ਦੀ 250 ਬੰਦਿਆਂ ਦਾ ਰੋਜ਼ਾਨਾ ਖਰਚਾ ਹੈ ਅਤੇ ਇੱਕ ਟਾਈਮ ਦਾ 250 ਬੰਦਿਆਂ ਦਾ ਖਰਚਾ ਬਣਦਾ ਹੈ ਅਤੇ 750 ਬੰਦਿਆਂ ਦਾ ਰੋਜ਼ ਲੰਗਰ ਤਿਆਰ ਹੋ ਰਿਹਾ ਹੈ ਉਸ ਵਾਸਤੇ ਸਾਨੂੰ ਬੜੀ ਖਰਚੇ ਦੀ ਜ਼ਰੂਰਤ ਹੈ ਦਾਣਾ ਪਾਣੀ ਬੜਾ ਮੁਸ਼ਕਲ ਹੋ ਰਿਹਾ ਹੈ ਕਿਉਂ ਪਿਛਲੇ ਦਿਨੀ ਵੀ ਸੰਗਤਾਂ ਨੇ ਆਪਣੇ ਵੱਲੋਂ ਇੱਥੋਂ ਕੀਤਾ ਹੈ ਪਟਿਆਲੇ ਦਾ ਪਰ ਹੁਣ ਵੀ ਸਾਨੂੰ ਕਾਫੀ ਦਿੱਕਤ ਸੀ ਅਤੇ ਉਹ ਖਰਾਣਾ ਸਾਹਿਬ ਦਿੱਲੀ ਦੇ ਜੋ ਬੈਂਕ ਆਫ ਇੰਡੀਆ ਨੇ ਉਹਨਾਂ ਨੇ ਭੇਜਿਆ ਹੈ ਅੱਜ ਵੀ ਹੁਣ ਆਰ ਪੀ ਸਿੰਘ ਨੇ ਉਹਨਾਂ ਨੇ ਵੀ ਨਾਲ ਆਏ ਹਨ ਅਤੇ ਹੋਰ ਉਹਨਾਂ ਦਾ ਸਾਰਾ ਸਟਾਫ ਬੈਂਕ ਦੇ ਆਏ ਹਨ ਅਤੇ ਅਸੀਂ ਸਾਰਿਆਂ ਦੇ ਇੱਥੇ ਜੀਆਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਜੋ ਇੱਕ ਹਫ਼ਤੇ ਦਾ ਸਾਨੂੰ ਰਾਸ਼ਨ ਦਿੱਤਾ ਹੈ ਅਸੀਂ ਇਹਨਾਂ ਦਾ ਕੋਟ ਕੋਟ ਧੰਨਵਾਦ ਹੈ ਅਤੇ ਇੱਥੇ ਮਾਨ ਸਾਹਿਬ ਹੋਣਾਂ ਦਾ ਇਹਨਾਂ ਦਾ ਸਾਰਿਆਂ ਦਾ ਜੋ ਇੱਥੇ ਮੈਂਬਰ ਪਹੁੰਚੇ ਹਨ ਇਹਨਾਂ ਸਾਰਿਆਂ ਦਾ ਜੀ ਆਇਆਂ ਧੰਨਵਾਦ ਹੈ ਤਾਂ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਬਾਬਾ ਜੀ ਲੋਕਡਾਊਨ ਹੋਣ ਅਤੇ ਕਰਫਿਊ ਲੱਗਣ ਦੇ ਵਿੱਚ ਇਹ ਸਮੱਸਿਆ ਆਈ ਹੈ ਜੀ ਰਾਸ਼ਨ ਤੁਹਾਨੂੰ ਕੋਈ ਬਹੁਤ ਪਹਿਲਾਂ ਸਟਾਰਟਿੰਗ 'ਤੇ ਬਹੁਤ ਸਮੱਸਿਆ ਸੀ ਸਾਨੂੰ ਉਦੋਂ ਫਿਰ ਕਾਫੀ ਉਹਦਾ ਗਰਾਮਾ ਇਹਨਾਂ ਨੇ ਕੁਝ ਆਪਣੇ ਵਿੱਚ ਵਰਕਰ ਨੇ ਜਿਵੇਂ ਆਪ ਭੁਪਿੰਦਰ ਸਿੰਘ ਇਹਨਾਂ ਨੇ ਹੋਰ ਮਤਲਬ ਜਿਹੜੇ ਮੈਂਬਰ ਨੇ ਉਹ ਮਾਨ ਸਾਹਿਬ ਹੋਣੀ ਕਾਕੜਾ ਜੀ ਇਹਨਾਂ ਨੇ ਵੀ ਸਾਨੂੰ ਇੱਥੇ ਰਾਸ਼ਨ ਦਿੱਤਾ ਐਸ ਡੀ ਐਮ ਸਾਹਿਬ ਵੀ ਨੇ ਭੇਜਿਆ ਸੀ ਅਤੇ ਇਹ ਸਾਰਾ ਇਹਨਾਂ ਨੇ ਮਤਲਬ ਸਹਿਯੋਗ ਨਾਲ ਚੱਲੀ ਆ ਰਿਹਾ ਜੀ ਇੰਡੀਆ ਤੋਂ ਹਰਸ਼ਵਿੰਦਰ ਸਿੰਘ ਅਰੋੜਾ ਜਨਰਲ ਸੈਕਟਰੀ ਬੈਂਕ ਆਫ ਇੰਡੀਆ ਆਫਿਸਰ ਐਸੋਸੀਏਸ਼ਨ ਮੈਂ ਆਪਣੇ ਇੰਟਰੋਡਕਸ਼ਨ ਦੇ ਰਿਹਾ ਜਨਰਲ ਸੈਕਟਰੀ ਬੈਂਕ ਆਫ ਇੰਡੀਆ ਆਫਿਸਰ ਐਸੋਸੀਏਸ਼ਨ ਜਿਵੇਂ ਕਿ ਪਹਿਲਾਂ ਮਾਨ ਸਾਹਿਬ ਅਤੇ ਹੁਣ ਬਾਬਾ ਜੀ ਨੇ ਦੱਸਿਆ ਸਾਡੇ ਕੋਲ ਇਹਨਾਂ ਦੀ ਰਿਕੁਐਸਟ ਆਈ ਸੀਗੀ ਅਤੇ ਸਾਡੇ ਜਨਰਲ ਮੈਨੇਜਰ ਜਿਹੜੇ ਸਵੈਨ ਸਾਹਿਬ ਨੇ ਅਤੇ ਖੁਰਾਨਾ ਜੀ ਨੇ ਉਹਨਾਂ ਨੇ ਸਾਨੂੰ ਦਿੱਲੀ ਤੋਂ ਇੰਸਟਰਕਸ਼ਨਸ ਦਿੱਤੀਆਂ ਸੀਗੀਆਂ ਕਿ ਇੱਥੇ ਆ ਕੇ ਇਹਨਾਂ ਦੀ ਮਦਦ ਕਰਨ ਵਾਸਤੇ ਅਤੇ ਅਸੀਂ ਆਪਣੀ ਜਿੰਨੀ ਵੀ ਹੋ ਸਕਿਆ ਛੋਟੀ ਜਿਹੀ ਇੱਕ ਭੇਂਟ 250 ਬੰਦਿਆਂ ਦਾ 7 ਦਿਨਾਂ ਦੇ ਹਿਸਾਬ ਨਾਲ ਲੰਗਰ ਦੇ ਜਿਹੜਾ ਇਹ ਪੇਸ਼ ਕੀਤਾ ਹੈਗਾ ਸਵੀਕਾਰ ਕਰਨਗੇ ਮੈਂ ਧੰਨਵਾਦ ਕਰਦਾ ਮਾਨ ਸਾਹਿਬ ਦਾ ਜਿਹਨਾਂ ਨੇ ਇੱਥੇ ਆ ਕੇ ਅਤੇ ਬਾਬਾ ਜੀ ਨੇ ਸਾਡਾ ਮਾਨ ਰੱਖਿਆ ਥੈਂਕ ਯੂ ਜਿਸ ਤਰ੍ਹਾਂ ਤੁਹਾਡੀ ਸੰਸਥਾ ਜਿਸ ਤਰ੍ਹਾਂ ਕਿ ਹੁਣ ਇਸ ਤਰ੍ਹਾਂ ਦੀ ਮਹਾਮਾਰੀ ਚੱਲ ਰਹੀ ਹੈ ਕਿ ਵੱਖ ਵੱਖ ਸੰਸਥਾਵਾਂ ਆਪਣਾ ਰੋਲ ਅਦਾ ਕਰਨ
ਪਿੰਗਲਾ ਆਸ਼ਰਮ ਜਾਂ ਹੋਰ ਜਿਸ ਤਰ੍ਹਾਂ ਕਿ ਇਸ ਜੰਗ ਲੜਨ ਲਈ ਆਸਾਨੀ ਹੋ ਸਕਦੀ ਹੈ? ਇਹ ਤੋਂ ਇਲਾਵਾ ਹੋਰ ਬਹੁਤ ਸੰਸਥਾਵਾਂ ਹੈਗੀਆਂ, ਬਹੁਤ ਬਿਲਕੁਲ ਬਿਲਕੁਲ ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਲੈਵਲ 'ਤੇ ਬਹੁਤ ਥਾਵਾਂ 'ਤੇ ਮਦਦ ਕਰ ਚੁੱਕੇ ਹਾਂ, ਆਪਣੇ ਪੋਕਟ 'ਚੋਂ ਵੀ ਅਤੇ ਬੈਂਕ ਦੇ ਵੱਲੋਂ ਵੀ, ਅਤੇ ਆਉਣ ਵਾਲੇ ਸਮੇਂ ਵਿੱਚ ਵੀ ਬੈਂਕ ਆਫ ਇੰਡੀਆ ਵੱਲੋਂ ਜਿੱਥੇ ਵੀ ਸਾਨੂੰ ਮਹਿਸੂਸ ਹੋਏਗਾ ਲੋੜ ਦੀ ਮੰਗ ਆਏਗੀ ਜਾਂ ਸਾਨੂੰ ਲੱਗੇਗਾ, ਅਸੀਂ ਜ਼ਰੂਰ ਉੱਥੇ ਪਹੁੰਚ ਕੇ ਬੈਂਕ ਆਫ ਇੰਡੀਆ ਵੱਲੋਂ ਕੁਛ ਨਾ ਕੁਛ ਆਪਣੇ ਵੱਲੋਂ ਸੋਸਾਇਟੀ ਨੂੰ ਕੰਟਰੀਬਿਊਟ ਕਰਾਂਗੇ।